कि ज्यादा खुराक खाते हुए रज के खाते हुए वजन किमें घटाया जाए, खास तौर पर फैट किमें घटाई जाए, वाटर टेंशन किमें घटाई जाए, रज के खाते हुए मनपसंद खाते हुए मसल मास किमें गेन किया जाए। मेरा नाम है गुरप्रीत सिंह मल्ली, हेल्थ गुरु। कि वेट लॉस करने का सही ढंग की है, सही तकनीक की है। तो इस तस्वीर में तुसी मेरे काबिल क्लाइंट सुखप्रीत दी मेरे अंडर ट्रेनिंग करन तो पहला दी तस्वीर देख रहे हो, अते इस तस्वीर में तुसी ये जो शरीर उसका देख रहे हो, ये मेरे अंडर 1 महीना ट्रेनिंग अते डाइट करन तो बाद दा। तां मैं जो पहला दी खुराक अते बाद वाली खुराक है जो सुखप्रीत दी, सब तो पहला वो दसदा तुहानू। तां पहला सुखप्रीत दा जो पूरे दिन की खुराक सी, उस विच 15 बादाम, 6 ब्राउन ब्रैड, 900 ml दुध, 2 रोटियां, थोड़ा दही अते सब्जी अते सलाद नाल, ग्रीन टी, सिर्फ 1 सेब, 12 अंडे, वो भी सिर्फ सफेद, ओट्स, अते ये सब कुछ 8 मील विच। उस तो बाद जदों सुखप्रीत ने मेरे अंडर ट्रेनिंग शुरू की, तां मेरी जो खुराक हुंदी आ, शायद पूरे दिन दियां 11 रोटियां, 1 किलो तो भी वध दही, लस्सी, मुरब्बे, 7 अंडे पीले हिस्से दे नाल, सोयाबीन, काफ़ी सारे सोयाबीन, अते पेट भर के सेब, अते ए जो सारी खुराक है ये 5 मील विच वंडी गई। तां पहलां दी तुलना विच सुखप्रीत दी जो पूरे दिन दी कैलरी सी वो हुण दुगनी है, पर फिर भी पहला अद्धी कैलरी अते हुण उस तो भी दुगनी कैलरी लैण दे बावजूद सुखप्रीत दा वजन घटिया, अते ए वजन वाटर टेंशन दा सी अते फैट दा सी, जो मसल मास है वह वध्या। तां अजिहा क्यों, अजिहा क्यों हुंदा कि असी घट खाण दे बावजूद मोटे होण लगदे, तां ये जानना बड़ा दिलचस्प है। असल विच जदों साडे वड्ड वडेरे अज तो हजारां साल पहलां जदों वह जंगलां विच रहिंदे सन, जदों मनुख एक जंगली मनुख हुंदा सी, तां उस वक्त मनुख की जो जिंदगी है कुछ अजिही हुंदी सी कि उस नूं कुछ दिन तां राजमा भोजन मिलदा अते फिर बहुत सारे दिन अजिहे उन्हां उपर आउंदे सन कि उन्हां नूं भोजन की कमी हो जाती सी। तां जो मनुख की बॉडी है उसने खुद नूं उसे हिसाब नाल ढाल लिया सी, मनुख का जो दिमाग है, मनुख का जो शरीर है, उसे हिसाब नाल अडैप्ट कर गया सी कि जदों उस नूं ज़्यादा खुराक मिलती तां वह मसल बनाउण लगता, इम्यून सिस्टम नूं तकड़ा करता, टेस्टोस्टीरान ग्रोथ हारमोन वध जांदे अते शरीर रीप्रोडक्शन वाल होर बच्चे पैदा करने वाल ध्यान देने लगता, टेस्टोस्टीरान वधन ते स्पर्म काउंट भी वधन लगता। पर जदों साढ़े उन्हां बजुर्गों नूं हजारां साल पहलां वाले बजुर्गों नूं भोजन की कमी हो हुंदी, तां भोजन की कमी होने ते उन्हां दा शरीर नवी पीढ़ी तोरन वाल ध्यान नहीं दिंदा सी, रीप्रोडक्शन वाल ध्यान देना बंद कर दिंदा सी, अते सारा फोकस खुद नूं सरवाइव करन उपर दे दिंदा सी कि किवें ना किवें इस भुखमरी की हालत में खुद नूं बचाया जाए, बच्चे तो बाद विच भी पैदा किए जा सकते हैं। तो इस स्थिति विच की हुंदा सी कि उन्हां दे जो ग्रोथ हारमोन है, टेस्टोस्टीरान है, यानी शरीर का जो वाधा वह रुक जाता सी, तां कि घट तो घट कैलरीज नाल खुद नूं सरवाइव किया जा सके, शरीर नूं बस बचा के रख्या जा सके। तां वह जो साडे शरीर ने साडे दिमाग ने अडैप्टेशन की है वो हुण तक चली आ रही है, तुहानूं सुन के अजीब लगेगा पर साडे शरीर नूं हुण भी ये लगता, साडे अचेत मन नूं हुण भी ये लगता कि असीं जंगलां विच रह रहे हैं। जदों तुसीं कुछ दिन जरूरत तो घट भोजन दोगे तो थोड़ा वजन तुहाडा घटेगा,
ਪਰ ਉਸ ਤੋਂ ਬਾਅਦ ਤੁਰੰਤ ਤੁਹਾਡਾ ਟੈਸਟੋਸਟੀਰਨ ਗਰੋਥ ਹਾਰਮੋਨ, ਤੁਹਾਡੇ ਸਪਰਮ, ਤੁਹਾਡਾ ਥਾਇਰਾਇਡ ਹਾਰਮੋਨ ਘੱਟ ਜਾਵੇਗਾ ਅਤੇ ਬਾਡੀ ਫਿਰ ਉਸ ਸਥਿਤੀ ਵਿੱਚ ਚਲੀ ਜਾਵੇਗੀ ਕਿ ਸ਼ਾਇਦ ਹੁਣ ਆਸ ਪਾਸ ਖਾਣੇ ਦੀ ਕਮੀ ਹੈ ਅਤੇ ਮੈਂ ਖੁਦ ਨੂੰ ਸਿਰਫ ਸਰਵਾਈਵ ਕਰਨਾ, ਚਾਹੇ ਮੇਰੇ ਮਸਲ ਕਮਜ਼ੋਰ ਹੋ ਜਾਣ, ਪਰ ਜੋ ਘੱਟ ਤੋਂ ਘੱਟ ਮੈਨੂੰ ਭੋਜਨ ਮਿਲ ਰਿਹਾ ਉਸ ਨੂੰ ਮੈਂ ਜਮ੍ਹਾਂ ਕਰਨਾ, ਖੁਦ ਨੂੰ ਸਰਵਾਈਵ ਵੀ ਕਰਨਾ ਅਤੇ ਆਉਣ ਵਾਲੀ ਹਾਲਾਤਾਂ ਲਈ ਖੁਦ ਨੂੰ ਤਿਆਰ ਵੀ ਕਰਨਾ। ਤਾਂ ਇਸ ਲਈ ਸਾਡਾ ਸਰੀਰ ਬਹੁਤ ਥੋੜ੍ਹੀ ਖੁਰਾਕ ਤੋਂ ਫੈਟ ਜਮ੍ਹਾਂ ਕਰਨ ਲੱਗਦਾ, ਕਿਉਂਕਿ ਉਹ ਜੋ ਕੈਲਰੀ ਬਰਨ ਕਰਨ ਦੀ ਜੋ ਉਸ ਦੀ ਸਮਰੱਥਾ ਉਸ ਨੂੰ ਬਿਲਕੁਲ ਘਟਾ ਦਿੰਦਾ, ਉਹ ਕੈਲਰੀ ਬਰਨ ਕਰਨੀ ਲਗਭਗ ਬੰਦ ਕਰ ਦਿੰਦਾ ਅਤੇ ਸਾਰਾ ਧਿਆਨ ਸਿਰਫ ਖੁਦ ਨੂੰ ਜਿਉਂਦੇ ਰੱਖਣ ਲਈ ਅਤੇ ਹੋਰ ਜ਼ਿਆਦਾ ਫੈਟ ਜਮ੍ਹਾਂ ਕਰਨ ਲਈ ਲਾ ਦਿੰਦਾ। ਤਾਂ ਅਜਿਹੀ ਸਥਿਤੀ ਵਿੱਚ ਤੁਸੀਂ ਘੱਟ ਖਾਂਦੇ ਹੋ ਫਿਰ ਵੀ ਮੋਟੇ ਹੁੰਦੇ ਜਾਂਦੇ ਹੋ। ਪਰ ਦੂਜੀ ਮੁਸ਼ਕਲ ਇਹ ਵੀ ਹੈ ਕਿ ਜੇ ਤੁਸੀਂ ਪਹਿਲਾਂ ਹੀ ਖੁਰਾਕ ਵਧਾ ਦਿਓਗੇ, ਜੇ ਤੁਸੀਂ ਵਜ਼ਨ ਘਟਾਉਣਾ ਚਾਹੁੰਦੇ ਹੋ ਅਤੇ ਤੁਹਾਡੀ ਖੁਰਾਕ ਪਹਿਲਾਂ ਹੀ ਕਾਫੀ ਹੈ, ਤੁਸੀਂ ਨਾ ਘੱਟ ਅਤੇ ਨਾ ਵੱਧ ਖਾ ਰਹੇ ਹੋ ਅਤੇ ਤੁਸੀਂ ਆਪਣੀ ਖੁਰਾਕ ਹੋਰ ਵਧਾ ਦਿੰਦੇ ਹੋ, ਫਿਰ ਵੀ ਸਾਡਾ ਸਰੀਰ ਮੋਟਾ ਹੋਣ ਲੱਗਦਾ, ਕਿਉਂਕਿ ਜਿੰਨੀ ਕੈਲਰੀਜ ਸਰੀਰ ਨੂੰ ਜ਼ਰੂਰੀ ਦੀ ਆ ਉਹਨੂੰ ਬਰਨ ਕਰੇਗਾ ਅਤੇ ਬਾਕੀ ਬਚੀ ਹੋਈ ਜੋ ਕੈਲਰੀ ਆ ਉਸ ਨੂੰ ਉਹ ਫੈਟ ਦੇ ਰੂਪ ਵਿੱਚ ਸਟੋਰ ਕਰਨ ਲੱਗੇਗਾ। ਤਾਂ ਇਸ ਪ੍ਰਕਾਰ ਇਹ ਥੋੜ੍ਹੀ ਦੁਵਿਧਾ ਵਾਲੀ ਸਥਿਤੀ ਹੋ ਜਾਂਦੀ ਹੈ ਕਿ ਵੱਧ ਖਾਣ ਉੱਪਰ ਵੀ ਅਸੀਂ ਮੋਟੇ ਹੁੰਦੇ ਹਾਂ ਅਤੇ ਘੱਟ ਖਾਣ ਉੱਪਰ ਵੀ ਮੋਟਾ ਹੋਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਇਸ ਲਈ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਧਿਆਨ ਰੱਖਣੀਆਂ ਜ਼ਰੂਰੀ ਹੈ। ਪਹਿਲੀ ਗੱਲ, ਜ਼ਰੂਰਤ ਤੋਂ ਜ਼ਿਆਦਾ ਖੁਰਾਕ ਕਦੇ ਵੀ ਨਾ ਘਟਾਓ। ਹਾਂ, ਆਪਣੀ ਖੁਰਾਕ ਵਿੱਚੋਂ ਅਜਿਹੀਆਂ ਚੀਜ਼ਾਂ ਘਟਾਓ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਕੈਲਰੀਜ ਆ, ਸਿਰਫ ਕਾਰਬੋਹਾਈਡਰੇਟਸ ਆ, ਖਾਸ ਤੌਰ 'ਤੇ ਸਿੰਪਲ ਕਾਰਬੋਹਾਈਡਰੇਟਸ। ਦੂਸਰੇ ਨੰਬਰ ਉੱਪਰ ਉਹ ਚੀਜ਼ਾਂ ਘਟਾਓ ਜਿਨ੍ਹਾਂ ਵਿੱਚ ਜ਼ਰੂਰਤ ਤੋਂ ਜ਼ਿਆਦਾ ਫੈਟ ਹੈ। ਤੀਸਰੇ ਨੰਬਰ ਉੱਪਰ ਪ੍ਰੋਟੀਨ ਇਨਟੇਕ ਵਧਾ ਦਿਓ, ਪ੍ਰੋਟੀਨ ਹੋਰ ਜ਼ਿਆਦਾ ਖਾਓ, ਯਾਨੀ ਕਿ ਤੁਸੀਂ ਖੁਰਾਕ ਜ਼ਿਆਦਾ ਤੋਂ ਜ਼ਿਆਦਾ ਖਾਓ ਪਰ ਉਸ ਵਿੱਚ ਪ੍ਰੋਟੀਨ ਜ਼ਿਆਦਾ ਹੋਵੇ, ਕਾਰਬ ਅਤੇ ਫੈਟ ਘੱਟ ਹੋਵੇ। ਇਸ ਪ੍ਰਕਾਰ ਤੁਹਾਡੇ ਸਰੀਰ ਨੂੰ ਇਹ ਲੱਗੇਗਾ ਕਿ ਹਾਂ, ਮੈਨੂੰ ਖੁਰਾਕ ਲਗਾਤਾਰ ਮਿਲ ਰਹੀ ਹੈ ਅਤੇ ਉਹ ਖੁਦ ਨੂੰ ਤਕੜਾ ਕਰਨ ਵੱਲ ਧਿਆਨ ਦੇਵੇਗਾ। ਪਰ ਉਸ ਨੂੰ ਕੈਲਰੀ ਤੁਸੀਂ ਉਨੀ ਦਿਓ ਜਿਸ ਨਾਲ ਕਿ ਉਸ ਦੀਆਂ ਜ਼ਰੂਰਤਾਂ ਹੀ ਪੂਰੀਆਂ ਹੋ ਸਕਣ। ਇਸ ਦੇ ਨਾਲ ਅਜਿਹਾ ਟ੍ਰੇਨਿੰਗ ਪ੍ਰੋਗਰਾਮ ਫੋਲੋ ਕਰੋ ਕਿ ਤੁਹਾਡੇ ਸਰੀਰ ਨੂੰ ਇਹ ਕਮਾਂਡ ਮਿਲੇ, ਇਹ ਮੈਸੇਜ ਮਿਲੇ ਕਿ ਉਹ ਜੋ ਖੁਰਾਕ ਖਾ ਰਿਹਾ ਉਸ ਨੂੰ ਮਸਲ ਵਿੱਚ ਹੀ ਲਾਵੇ, ਨਾ ਕਿ ਫੈਟ ਵਿੱਚ ਸਟੋਰ ਕਰੋ। ਅਜਿਹਾ ਟ੍ਰੇਨਿੰਗ ਪ੍ਰੋਗਰਾਮ ਜਿਸ ਨਾਲ ਤੁਹਾਡੀ ਸਟਰੈਂਥ ਵਧੇ, ਮਸਲ ਵੱਡੇ ਹੋਣ, ਮਸਲ ਵੱਡੇ ਹੋਣਗੇ ਤਾਂ ਤੁਹਾਡੇ ਸਰੀਰ ਦਾ ਜੋ ਪੂਰਾ ਧਿਆਨ ਹੈ, ਕਿਉਂਕਿ ਉਸਨੂੰ ਪ੍ਰੋਟੀਨ ਪੂਰੀ ਵਾਧੂ ਮਾਤਰਾ ਵਿੱਚ, ਜ਼ਰੂਰਤ ਤੋਂ ਥੋੜ੍ਹੀ ਵਾਧੂ ਮਾਤਰਾ ਵਿੱਚ ਹੀ ਮਿਲ ਰਹੀ ਹੈ, ਤਾਂ ਪਹਿਲਾਂ ਜਿਵੇਂ ਕਿ ਤੁਸੀਂ ਜ਼ਿਆਦਾ ਕਾਰਬ ਲੈ ਰਹੇ ਸੀ, ਜ਼ਿਆਦਾ ਫੈਟ ਲੈ ਰਹੇ ਸੀ, ਤਾਂ ਉਹ ਜ਼ਿਆਦਾ ਕਾਰਬ ਨੂੰ ਅਤੇ ਫੈਟ ਨੂੰ ਤੁਹਾਡੇ ਫੈਟ ਸੈੱਲ ਵਿੱਚ ਸਟੋਰ ਕਰ ਰਿਹਾ ਸੀ ਤੁਹਾਡਾ ਸਰੀਰ। ਹੁਣ ਤੁਸੀਂ ਜ਼ਿਆਦਾ ਪ੍ਰੋਟੀਨ ਲੈ ਰਹੇ ਹੋ ਪਰ ਸਿੱਧੇ ਤੌਰ 'ਤੇ ਸਾਡਾ ਸਰੀਰ ਪ੍ਰੋਟੀਨ ਨੂੰ ਸਟੋਰ ਨਹੀਂ ਕਰ ਸਕਦਾ, ਤਾਂ ਤੁਹਾਨੂੰ ਸਰੀਰ ਅੰਦਰ ਅਜਿਹੇ ਹਾਲਾਤ ਪੈਦਾ ਕਰਨੇ ਪੈਣਗੇ, ਅਜਿਹੀ ਕਮਾਂਡ ਦੇਣੀ ਪਏਗੀ ਆਪਣੇ ਸਰੀਰ ਨੂੰ ਕਿ ਉਹ ਉਸ ਪ੍ਰੋਟੀਨ ਨੂੰ ਤੁਹਾਡੇ ਮਸਲ ਵਿੱਚ ਸਟੋਰ ਕਰਨ ਵੱਲ ਧਿਆਨ ਦੇਣ ਲੱਗੇ। ਇਸ ਲਈ ਇੱਕ ਚੰਗਾ ਟ੍ਰੇਨਿੰਗ ਪ੍ਰੋਗਰਾਮ ਜ਼ਰੂਰੀ ਹੈ, ਜਿੰਮ ਲਾਉਣੀ ਜ਼ਰੂਰੀ ਹੈ ਅਤੇ ਜ਼ਿਆਦਾ ਪ੍ਰੋਟੀਨ ਖਾਣੀ ਜ਼ਰੂਰੀ ਹੈ। ਤਾਂ ਅਜਿਹੀ ਸਥਿਤੀ ਵਿੱਚ ਜਦੋਂ ਤੁਸੀਂ ਬਹੁਤ ਸਾਰੀ ਖੁਰਾਕ ਖਾਂਦੇ ਹੋ ਪਰ ਹਾਈ ਪ੍ਰੋਟੀਨ ਵਾਲੀ ਖੁਰਾਕ ਖਾਂਦੇ ਹੋ ਅਤੇ ਜ਼ਰੂਰਤ ਅਨੁਸਾਰ ਕਾਰਬ, ਜ਼ਰੂਰਤ ਤੋਂ ਕਾਰਬ ਘਟਾਉਣੇ ਨਹੀਂ, ਨਾ ਹੀ ਜ਼ਰੂਰਤ ਤੋਂ ਫੈਟ ਇਨਟੇਕ ਨੂੰ ਘਟਾਉਣਾ, ਹਾਂ ਵਾਧੂ ਕਾਰਬ ਬੰਦ ਕਰ ਦਿੰਦੇ ਹੋ, ਵਾਧੂ ਫੈਟ ਬੰਦ ਕਰ ਦਿੰਦੇ ਹੋ ਪਰ ਪ੍ਰੋਟੀਨ ਜ਼ਰੂਰਤ ਤੋਂ ਥੋੜ੍ਹੀ ਜ਼ਿਆਦਾ ਕਰ ਦਿੰਦੇ ਹੋ ਅਤੇ ਸਰੀਰ ਨੂੰ ਇਹ ਸੰਦੇਸ਼, ਇਹ ਕਮਾਂਡ ਦਿੰਦੇ ਹੋ ਕਿ ਇਸ ਪ੍ਰੋਟੀਨ ਨੂੰ ਉਹ ਤੁਹਾਡੇ ਮਸਲ ਵਿੱਚ ਜਮ੍ਹਾਂ ਕਰਨਾ ਸ਼ੁਰੂ ਕਰ ਦੇਵੇ, ਤਾਂ ਤੁਹਾਡੇ ਜੋ ਮਸਲਾਂ ਵੱਡੇ ਹੋਣ ਲੱਗਦੇ ਆ ਅਤੇ ਸਰੀਰ ਇਹ ਸਮਝ ਹੀ ਨਹੀਂ ਪਾਉਂਦਾ ਕਿ ਮੈਨੂੰ ਘੱਟ ਖੁਰਾਕ ਮਿਲ ਰਹੀ ਹੈ ਜਾਂ ਜ਼ਰੂਰਤ ਤੋਂ ਜ਼ਿਆਦਾ ਖੁਰਾਕ ਮਿਲ ਰਹੀ ਹੈ। ਇਸ ਲਈ ਉਹ ਮੈਟਾਬੋਲਿਜ਼ਮ ਨੂੰ ਸਲੋਅ ਨਹੀਂ ਕਰਦਾ, ਟੈਸਟੋਸਟੀਰਾਨ ਨੂੰ ਲੋਅ ਨਹੀਂ ਕਰਦਾ, ਗਰੋਥ ਹਾਰਮੋਨ ਅਤੇ ਥਾਈਰਾਇਡ ਨੂੰ ਲੋਅ ਨਹੀਂ ਕਰਦਾ, ਸਗੋਂ ਅਜਿਹੀ ਸਥਿਤੀ ਵਿੱਚ ਤੁਹਾਡਾ ਟੈਸਟੋਸਟੀਰਾਨ, ਗਰੋਥ ਹਾਰਮੋਨ, ਤੁਹਾਡਾ ਥਾਈਰਾਇਡ ਹਾਰਮੋਨ ਹਾਈ ਹੋਵੇਗਾ ਅਤੇ ਇਹ ਹੀ ਉਹ ਸਥਿਤੀ ਹੈ ਜਦੋਂ ਤੁਸੀਂ
ज्यादा खाओगे, रज के खाओगे, पर फिर भी तुहाडा वजन घटन लगेगा।